दुनिया च तैनू जे चैन नहीं लगदा, दुनिया च तैनू जे चैन नहीं लगदा, यीशु कोल आवी ते चंगा है। दुनिया च तैनू जे चैन नहीं लगदा, पापा दे हनेरियां च किथे लंगा जाना है, उच्चे नीवे थावां विच खेड़े पे आखाना है। पापा दे हनेरियां च किथे लंगा जाना है, उच्चे नीवे थावां विच खेड़े पे आखाना है। तेरा जेड़ा पार चुके तैनू नहीं लगदा, तेरा जेड़ा पार चुके तैनू नहीं लगदा, यीशु कोल आवे ते चंगा है। दुनिया च तैनू दे चैन नहीं लगदा, प्रेज़ द लॉर्ड एवरीवन। मैं पास्टर कुलभूषण जौहर एशियन चर्च ऑफ क्राइस्ट वैंकूवर बीसी तो प्रोग्राम नवी जिंदगी दे वल दे विच तुहाडा सारयां दा बहुत बहुत स्वागत करदा हाँ। मैं उम्मीद करदा तुसी सारे चंगे होंगे, तंदुरुस्त होंगे ते परमेश्वर दे कलाम दे विच वध रहे होंगे। तो मैं तुहाडा सारयां दा धन्नवाद करदा, तुसी इस नवें साल दे विच एक बार फिर तो अपना कीमती वक्त कढ़िया। मेरे वल्लों ते एशियन चर्च ऑफ क्राइस्ट दी सारी टीम वल्लों तुहानू नवें साल दीआं बहुत बहुत मुबारकां। हालेलुया। मैं ये प्रार्थना करदा कि यह नवा साल थोड़ी जिंदगी दे विच नवीं ब्लैसिंग्स नूं रिलीज़ करे। आओ असीं एक बार फिर तो परमेश्वर दे कलाम दे विच जाण तो पहला अपनी अखां नूं बंद करिए, अपने सिरां नूं झुकाइए। आओ असीं मिल के दुआ करिए। सर्वशक्तिमान परमेश्वर यीशु मसीह नासरी, असीं तुहाडा धन्नवाद करदे हां तुसीं इह मौका दित्ता थोड़ी हजूरी 'च बैठ सकीए, प्रार्थना कर सकीए, वचना चों सीख सकीए। महान परमेश्वर होण दिओ, जदों अज तुहाडे वचन खुल्लण साडी जिंदगी 'च नवीं जिंदगी नूं जोड़न, खुदावन साडे पैरां लई प्रकाश दा रोशनी दा काम करन, साडी मदद करना, साडी सहायता करना। सुनण वाले देखण वाले अपने हर एक भैण भरा बच्चे बजुर्ग ते मैं तुहाडी दया तुहाडी आशीष नूं मंगदा। खुदावन अज दे वचनां नूं सुणन दे नाल स्वर्ग खुल्ले ते इहनां नूं अजिहा विजडम, अजिहा ज्ञान, हीलिंग ते डिलीवरेंस मिले कि खुदावन इहनां दा नवां साल सचमुच नवां हो जाए। यीशु मसीह दे सामर्थी नाम दे विच असीं मंगदे हाँ, आमीन। स्वागत है तुहाडा एक बार फिर तो प्रभु यीशु मसीह की हजूरी दे विच। मैं अज तुहाडे नाल गल करांगा नवा साल की मतलब नवे साल का। असीं बहुत लोगों नूं विश करदे हां हैप्पी न्यू ईयर, नवे साल दीआं मुबारकां, पर मैं तुहानूं पुछना चाहना कि की ये नवा साल थोड़ी जिंदगी दे विच सब कुछ नवा कर देगा? कि ये एक दिन दे बदलण दे नाल की चीज़ां चेंज हो जाणगियां? बहुत बार असीं लोगों नूं विश तां करदे हां पर उस साल पहला दे दिनां वांगू ही निकलना शुरू हो जाता, जो कि सही नहीं। जे असीं किसी नूं न्यू ईयर विश करते हाँ तो वह नवा साल एक्चुअली नवा होना चाहिए। हालेलुया। असीं क्रिसमस मनाया, असीं 31 दिसंबर की मीटिंग नूं अटेंड किया, असीं सब चीज़ां नूं देखिया, असीं परमेश्वर के वड्डे कम्मां नूं भी देखिया, असीं गवाहियां नूं सुणदे हाँ, पर उहदे बावजूद भी की अजिहा जिहदे करके साडा नवा साल नवा नहीं हो पाता? हालेलुया। अज मैं तुहानू परमेश्वर दे कलाम दे विच्चों दसांगा इह भेद नू कि क्यों नवे साल दे आण तो बाद भी चीज़ां नवीआं क्यों नहीं हुंदीआं, चीज़ां सुधरदियाँ क्यों नहीं, हालात क्यों नहीं बदलदे। पर जे अज तुसीं परमेश्वर दे कलाम नू सुणोगे, इहदे उत्ते मैडिटेट करोगे, रिसीव करोगे, तुहाडी जिंदगी सचमुच नवी जिंदगी हो जाएगी। हालेलुया। आओ असीं परमेश्वर दे कलाम दे विच्चों पढ़दे हाँ गलातियां दी किताब, उहदा 3 अध्याय
ਉਹਦੀਆਂ ਕੁਛ ਆਇਤਾਂ ਨੂੰ ਮੈਂ ਤੁਹਾਡੇ ਲਈ ਪੜਾਂਗਾ। ਇੱਥੇ ਲਿਖਿਆ, ਹੇ ਮੂਰਖ ਗਲਾਤੀਓ, ਤੁਹਾਡੇ ਉੱਪਰ ਕਿਸ ਨੇ ਜਾਦੂ ਕਰ ਦਿੱਤਾ? ਤੁਹਾਨੂੰ ਮਸੀਹ ਦੀ ਸਲੀਬ ਮੌਤ ਦੇ ਬਾਰੇ ਇਸ ਤਰ੍ਹਾਂ ਸਾਫ ਸਾਫ ਦੱਸਿਆ ਗਿਆ ਸੀ ਜਿਵੇਂ ਕਿ ਇਹ ਸਭ ਕੁਛ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਇਆ ਹੈ। ਤੁਸੀਂ ਮੈਨੂੰ ਕੇਵਲ ਇੱਕ ਗੱਲ ਦਾ ਉੱਤਰ ਦਿਓ, ਕੀ ਤੁਸੀਂ ਪਵਿੱਤਰ ਆਤਮਾ ਨੂੰ ਵਿਵਸਥਾ ਦੇ ਕੰਮਾਂ ਦੁਆਰਾ ਪ੍ਰਾਪਤ ਕੀਤਾ ਜਾਂ ਸ਼ੁਭ ਸਮਾਚਾਰ ਨੂੰ ਸੁਣ ਕੇ ਅਤੇ ਵਿਸ਼ਵਾਸ ਕਰਕੇ? ਕੀ ਤੁਸੀਂ ਇੰਨੇ ਹੀ ਮੂਰਖ ਹੋ? ਤੁਸੀਂ ਪਵਿੱਤਰ ਆਤਮਾ ਦੇ ਰਾਹੀਂ ਨਵਾਂ ਜੀਵਨ ਸ਼ੁਰੂ ਕੀਤਾ ਸੀ, ਫਿਰ ਕੀ ਹੁਣ ਤੁਸੀਂ ਉਸੇ ਨੂੰ ਆਪਣੀ ਤਾਕਤ ਨਾਲ ਪੂਰਾ ਕਰੋਗੇ? ਕੀ ਤੁਹਾਡੇ ਸਭ ਵੱਡੇ ਵੱਡੇ ਅਨੁਭਵ ਵਿਅਰਥ ਸਨ? ਇਸ ਤੋਂ ਇਹ ਸਿੱਧ ਹੁੰਦਾ ਹੈ ਪਰਮੇਸ਼ੁਰ ਨੇ ਬਹੁਤਾਇਤ ਨਾਲ ਤੁਹਾਨੂੰ ਪਵਿੱਤਰ ਆਤਮਾ ਦਿੱਤਾ ਹੈ ਅਤੇ ਤੁਹਾਡੇ ਵਿੱਚ ਵਿਚਿੱਤਰ ਕੰਮ ਕੀਤੇ ਸਨ। ਕੀ ਇਹ ਸਭ ਤੁਹਾਡੀਆਂ ਵਿਵਸਥਾ ਦੀਆਂ ਮੰਗਾਂ ਪੂਰੀਆਂ ਕਰਨ ਨਾਲ ਹੋਇਆ ਹੈ ਜਾਂ ਸ਼ੁਭ ਸਮਾਚਾਰ ਨੂੰ ਸੁਣਨ ਅਤੇ ਉਸਦੇ ਵਿਸ਼ਵਾਸ ਕਰਨ ਦੇ ਨਾਲ? ਧਰਮ ਗ੍ਰੰਥ ਦੱਸਦਾ ਹੈ ਅਬਰਾਹਮ ਨੇ ਪਰਮੇਸ਼ੁਰ 'ਤੇ ਵਿਸ਼ਵਾਸ ਕੀਤਾ ਅਤੇ ਇਸ ਕਾਰਨ ਉਸ ਨੂੰ ਪਰਮੇਸ਼ੁਰ ਨੇ ਉਚਿਤ ਠਹਿਰਾਇਆ। ਹਾਲੇਲੂਇਆ। ਪਾਲੂਸ ਇੱਥੇ ਗਲਾਤੀਆਂ ਦੀ ਕਲੀਸੀਆ ਨੂੰ ਇਹ ਗੱਲ ਕਹਿ ਰਿਹਾ ਕਿ ਤੁਹਾਨੂੰ ਕਿਹਨੇ ਭਰਮਾ ਲਿਆ? ਤੁਹਾਨੂੰ ਪਰਮੇਸ਼ੁਰ ਦੇ ਕਲਾਮ ਦੇ ਵਿੱਚੋਂ ਹਰ ਇੱਕ ਗੱਲ ਸਾਫ ਸਾਫ ਅਤੇ ਸਿੱਧੀ ਸਿੱਧੀ ਦੱਸੀ ਗਈ, ਕਿੱਦਾਂ ਯਿਸੂ ਮਸੀਹ ਸਾਡੇ ਲਈ ਮਰ ਗਿਆ, ਗੱਡਿਆ ਗਿਆ, ਤੀਸਰੇ ਦਿਨ ਮੁਰਜਿਆਂ ਤੋਂ ਜੀ ਉੱਠਿਆ, ਕਿੱਦਾਂ ਉਹਦੇ ਕਰੂਸ ਦੇ ਮਰਨ ਦੇ ਨਾਲ, ਉਹਦੇ 'ਤੇ ਫੇਧ ਕਰਨ ਦੇ ਨਾਲ ਸਾਡੀ ਜ਼ਿੰਦਗੀ ਚੇਂਜ ਹੋ ਗਈ, ਸਾਡੀ ਜ਼ਿੰਦਗੀ ਨਵੀਂ ਹੋ ਗਈ। ਬਾਈਬਲ ਕਹਿੰਦੀ ਜਿੰਨੇ ਮਸੀਹ ਯਿਸੂ 'ਤੇ ਫੇਧ ਕਰਦੇ ਆ ਉਹ ਨਵੀਂ ਸ੍ਰਿਸ਼ਟੀ ਨੇ। ਅਸੀਂ ਇਹ ਸਭ ਗੱਲਾਂ ਜਾਣਦੇ ਹਾਂ। ਪੌਲੂਸ ਨੇ ਕਿਸ ਤਰ੍ਹਾਂ ਜੋ ਵੀ ਕਲੀਸੀਆਵਾਂ ਕੋਲੋਂ ਜਾਂਦਾ ਸੀ, ਜਿਵੇਂ ਇਹ ਗਲੇਸ਼ੀਅਨਸ ਦੀ ਕਲੀਸੀਆ ਨੂੰ ਉਹਨੇ ਸਭ ਗੱਲਾਂ ਦੱਸੀਆਂ, ਪਰ ਇਹਦੇ ਬਾਅਦ ਵੀ ਕਿਉਂ ਉਹ ਲੋਕਾਂ ਦੀ ਲਾਈਫ ਨਵੀਂ ਨਹੀਂ ਹੋਈ? ਬਹੁਤ ਵਾਰ ਅਸੀਂ ਨਵੇਂ ਨਵੇਂ ਚੰਗੇ ਚੰਗੇ ਵੱਡੇ ਵੱਡੇ ਵਾਅਦੇ ਤਾਂ ਪਰਮੇਸ਼ੁਰ ਨਾਲ ਕਰਦੇ ਹਾਂ, ਪਰ ਅਸੀਂ ਉਹਦੇ ਅਕੋਰਡਿੰਗ ਨਹੀਂ ਚੱਲਦੇ। ਬਹੁਤ ਵਾਰ ਅਸੀਂ ਸਿਰਫ ਚੀਜ਼ਾਂ ਨੂੰ ਸੁਣਨਾ ਪਸੰਦ ਕਰਦੇ ਹਾਂ, ਸੁਣਦੇ ਹਾਂ ਅਤੇ ਛੱਡ ਦਿੰਦੇ ਹਾਂ। ਯਿਸੂ ਮਸੀਹ ਨੇ ਕਿਹਾ ਇਹ ਉਹ ਬੀਜ ਨੇ ਜਿਹੜੇ ਜ਼ਮੀਨ ਦੇ ਕਿਨਾਰੇ 'ਤੇ ਗਿਰੇ, ਕੁਛ ਨੂੰ ਧੁੱਪ ਨੇ ਆ ਕੇ ਖਰਾਬ ਕਰ ਦਿੱਤਾ, ਕੁਛ ਨੂੰ ਝਾੜੀਆਂ ਨੇ ਦਬਾ ਲਿਆ, ਕੁਛ ਨੂੰ ਚੰਗੀ ਖੁਰਾਕ ਨਹੀਂ ਮਿਲੀ, ਇਹ ਚੰਗੀ ਜ਼ਮੀਨ 'ਚ ਨਹੀਂ ਗਿਰੇ, ਇਸ ਕਰਕੇ ਫਰੂਟ ਨਹੀਂ ਲੈ ਕੇ ਆਏ। ਅਸੀਂ ਵੱਡੀਆਂ ਗਵਾਹੀਆਂ ਨੂੰ ਸੁਣਿਆ, ਅਸੀਂ ਚਰਚ 'ਚ ਵੱਡੇ ਕੰਮਾਂ ਨੂੰ ਦੇਖਿਆ, ਅਸੀਂ ਜੀਵਿਤ ਪਰਮੇਸ਼ੁਰ ਦੇ ਜੀਵਿਤ ਕੰਮਾਂ ਨੂੰ ਦੇਖਿਆ, ਪਰ ਫਿਰ ਵੀ ਅਸੀਂ ਇੱਕੋ ਹੀ ਗੱਲ ਨੂੰ ਫੜ ਕੇ ਬੈਠ ਜਾਂਦੇ ਹਾਂ ਕਿ ਸਭ ਕੁਛ ਇੱਕੋ ਹੀ ਹੈ। ਅਸੀਂ ਇਸ ਗੱਲ ਨੂੰ ਸੁਣਦੇ ਹਾਂ ਕਿ ਦੈਟਸ ਓਕੇ, ਸਭ ਕੁਛ ਠੀਕ ਹੈ, ਜਦਕਿ ਅਸੀਂ ਜਾਣਦੇ ਹਾਂ ਕਿ ਸਾਡੀ ਲਾਈਫ ਕਿੱਧਰ ਨੂੰ ਜਾ ਰਹੀ ਹੈ। ਮੇਰੇ ਪਿਆਰਿਓ, ਬਾਈਬਲ ਦੱਸਦੀ ਹੈ ਕਿ ਵਚਨ ਨੂੰ ਸਿਰਫ ਸੁਣਨ ਵਾਲੇ ਨਾ ਬਣੋ, ਵਚਨ ਦੇ ਉੱਤੇ ਕੰਮ ਕਰਨ ਵਾਲੇ, ਵਚਨ ਦੇ ਉੱਤੇ ਵਿਸ਼ਵਾਸ ਕਰਕੇ ਉਹਨੂੰ ਆਪਣੀ ਲਾਈਫ ਦੇ ਵਿੱਚ ਅਡੋਪਟ ਕਰਨ ਵਾਲੇ ਅਸੀਂ ਬਣਨਾ। ਅੱਜ ਲਾਈਫ ਨਵੇਂ ਸਾਲ 'ਚ ਵੀ ਚੇਂਜ ਕਿਉਂ ਨਹੀਂ ਹੁੰਦੀ? ਕਿਉਂਕਿ ਨਵਾਂ ਸਾਲ ਤਾਂ ਇੱਕ ਦਿਨ ਹੈ, ਉਹ ਹਮੇਸ਼ਾ ਜਿਵੇਂ ਦਿਨ ਚੱਲਦੇ ਨੇ ਉਸੇ ਤਰ੍ਹਾਂ ਉਹ ਚਲੇ ਜਾਏਗਾ। ਪਰ ਇਹ ਨਵੇਂ ਸਾਲ ਦੇ ਵਿੱਚ ਜੇ ਅਸੀਂ ਆਪਣੇ ਆਪ ਨਾਲ ਇਹ ਪ੍ਰੋਮਿਸ ਨਹੀਂ ਕਰਦੇ ਕਿ ਅਸੀਂ ਪ੍ਰਭੂ ਯਿਸੂ ਮਸੀਹ 'ਤੇ ਫੇਥ ਕਰਕੇ ਉਹਦੇ ਵਚਨਾਂ 'ਤੇ ਚੱਲਾਂਗੇ, ਉਹਦੇ ਵਚਨਾਂ ਨੂੰ ਸੁਣਾਂਗੇ, ਉਹਦੇ ਅਕੋਰਡਿੰਗ ਲਾਈਫ ਨੂੰ ਚਲਾਵਾਂਗੇ, ਕੁਛ ਵੀ ਚੇਂਜ ਨਹੀਂ ਹੋ ਸਕਦਾ ਜੇ ਅਸੀਂ ਇਸ ਤਰ੍ਹਾਂ ਨਹੀਂ ਕਰਾਂਗੇ। ਮੇਰੇ ਪਿਆਰਿਓ, ਮੈਂ ਜਾਣਦਾ ਕਿ ਅਸੀਂ ਪਰਮੇਸ਼ੁਰ ਨੂੰ ਲੱਭਦੇ ਪਏ ਹਾਂ, ਪਰ ਅੱਜ ਪਰਮੇਸ਼ੁਰ ਦਾ ਵਚਨ ਤੁਹਾਡੇ ਦਿਲ ਦੇ ਉੱਤੇ ਖੜਕਾ ਰਿਹਾ। ਜੇ ਤੁਸੀਂ ਖੋਲੋਂਗੇ, ਉਹ ਕਹਿੰਦਾ ਤੂੰ ਖੋਲੇਂਗਾ, ਮੈਂ ਅੰਦਰ ਆਵਾਂਗਾ, ਤੇਰੇ ਨਾਲ ਭੋਜਨ ਕਰਾਂਗਾ। ਭੋਜਨ ਕਰਾਂਗਾ ਮਤਲਬ ਤੈਨੂੰ ਮੈਂ ਇੱਜ਼ਤ ਦੇਵਾਂਗਾ, ਰਿਸਪੈਕਟ ਦੇਵਾਂਗਾ, ਤੇਰੀ ਇੱਕ ਅਲੱਗ, ਮੇਰੀ ਨਿਗਾਹ ਦੇ ਵਿੱਚ ਤੇਰੀ ਇੱਕ ਅਲੱਗ ਇਮੇਜ ਹੈ। ਕੀ ਅਸੀਂ ਉਸ ਤਰ੍ਹਾਂ ਚੱਲਦੇ ਹਾਂ? ਮੇਰੇ ਪਿਆਰਿਓ, ਪਰਮੇਸ਼ੁਰ ਦਾ ਕਲਾਮ ਸਾਨੂੰ ਸਭ ਤਰ੍ਹਾਂ ਨਾਲ ਨਵਾਂ ਕਰਨ ਦੀ ਸਮਰੱਥ ਰੱਖਦਾ। ਅਸੀਂ ਰੁਕਾਂਗੇ ਇੱਕ ਬ੍ਰੇਕ ਦੇ ਲਈ, ਬ੍ਰੇਕ ਤੋਂ ਬਾਅਦ ਅਸੀਂ ਪਰਮੇਸ਼ੁਰ ਦੇ ਵਚਨ 'ਚੋਂ ਸਿੱਖਾਂਗੇ।
स्वागत है तुहाडा सारिआं दा एक बार फिर तो प्रभु यीशु मसीह की हजूरी दे विच। असीं वचन दे विचों देख रहे हैं कि क्यों नवें साल दे विच वी साढ़े हालात चेंज नहीं हुंदे, चीज़ां नवीआं क्यों नहीं हो जांदियां। असीं विश करदे हां हैप्पी न्यू ईयर, पर उह न्यू ईयर हैप्पी क्यों नहीं हुंदा। मैं तुहानूं दस्सिया कि पौलुस ने गलेशियंस दी कलीसिया नूं उहनां नूं डांट लगाई कि किने तुहाडे उत्ते जादू कर दित्ता, किने तुहानूं भरमा लिया। असीं देखदे हां अजिहे विश्वासी जो कलीसिया च आउंदे ने, जिन्हां नूं सालां हो गए आंदे हुए, जिंदगी फिर भी सेम आ। क्यों? यीशु मसीह ते फेत घट, पर शैतान दे उत्ते फेत ज़्यादा, शैतान दे कम्मां ते फेत ज़्यादा। किस तरह? बस हर टाइम माइंड च यही चलते रहना कि पता नहीं किने मेरे उत्ते जादू कर दिता, पता नहीं किने मेरे लिए खराब सोचा, पता नहीं किने मैनू की कर दिता। जदों असी परमेश्वर नूं छड के इन्हां चीज़ां उत्ते ही फोकस करते रहने हैं, की तुहानूं लगता कि तुसी परमेश्वर दे वचन दे उत्ते मैडिटेट कर सकोगे? नहीं। बाइबल कहती है कि परमेश्वर ने कहा कि तुसी शैतान नूं अपने मूँह तो उहदा नाम तक ना लो। इहदा मतलब असी उहदे तो बिल्कुल डिस्टेंस बना के रखना है। किस तरह? कि असी उहदे नाल इनवॉल्व नहीं होना। जो वह दिखा रहा वह नहीं देखना, जो वह सानूं दिखा रहा तेरा शरीर कमज़ोर है, तेनों बीमारियां ने, तेनों ट्रबल है, तेरी फैमिली इदा, तेरे बच्चे इस तरह, उस चीज़ को लैके असी मैडिटेट नहीं करना। बाइबल कहती धार्मिकता दे लई मन तो, पर उद्धार लई मूँह तो सानूं अंगीकार करना पैना। हालेलुया। बाइबल दसदी है ते मन दे विच विश्वास जे असी करना ये धार्मिकता है, जो कि हरेक कहिंदा कि हाँ मैं मन दे विच विश्वास रखिया। पर दाऊद कहिंदा कि मैं उहदा नाम सभा दे विच, लोकां दे विच, मंडली दे विच प्रचार कीता, सारिआं दे सामने मैं उहदा गुण अनुवाद कीता। इहदा मतलब की? इहदा मतलब है कि असी धार्मिकता दे लई मन तों तां फेत करदे हां, पर असी मूँह तो की अंगीकार करते हैं? असी कहने यीशु मसीह राजियां दा राजा, प्रभुआं दा प्रभु है, मूँह तो की अंगीकार कर रहे हैं? मेरा शरीर हजे भी बीमार है, मेरे बच्चे मेरे कहने च नहीं, मेरा फाइनैंस खराब होया होया, मैं जानना हालात सही नहीं है, मैं ये जानता वा कि फाइनैंशली लोग बहुत ट्रबल च ने, मैं ये जानता वा कि फैमिलीज डिस्टर्ब हो रखियां ने। मैं इस गल तो नहीं कहता कि यह गलत है, ये हो रहा है, पर ये तो जो छुटना उहदा इक्को ही तरीका है, मूँह तो अंगीकार करना पएगा, मूँह तो अपना अंगीकार पॉजिटिव रखना पएगा। नज़र कुछ भी आवे, असी विश्वासी लोग हाँ, विश्वासी मीनस विश्वास करने वाले, यीशु मसीह ते फेथ रखने वाले। बाइबल कहती कि उन्हें लाल समुंदर नूं दो भाग किया, जो कि इंपॉसीबल गल सी। बाइबल कहती उन्हें दो मछलियां ते पांच रोटियां ना, 5,000 पुरशां मीनस पुरश औरत बच्चे 20,000 तो वध लोगों नूं खवाया, वो जगह अज भी मौजूद है जिथे आश्चर्य कर्म होया। असी उस परमेश्वर ते फेत करदे हां जिन्हें ये सब कम्मां नूं कीता, जिन्हें अन्न नूं अखां दित्तियां, लंगड़ियां नूं चलाया, गूंगियां नूं बोलन की समर्था दित्ती, जिन्हें मटकियां दे विच पानी भरन तो बाद प्रार्थना कीती ते वह दाखरस बन गई, वह मटके अज भी इजराइल दे विच मौजूद ने। हालेलुया। ये कोई कथा कहानियां नहीं है, ये सच्चाई है। तो जे असी एडे वड्डे परमेश्वर नूं सर्व करदे हां तां सानू किस तरह की सोच रखनी चाहिए है? जे एक नॉर्मल फैमिली का बच्चा उहदी सोच किस तरह की होएगी, तो जे एक राजे का बच्चा तो उहदी सोच किस तरह की होएगी? एक नॉर्मल फैमिली दे विच शायद उन्होंने रूटीन दिया रोज़ दिया चीज़ां वास्ते भी स्ट्रगल करनी पैंदी होएगी, प्रेयर करनी पैंदी होएगी कि परमेश्वर सानू ये चीज़ां मिल जाण, मुहैया करा दे। पर एक प्राइम मिनिस्टर का बच्चा, एक प्रेजिडेंट का बच्चा, एक राजे का बच्चा, कि उन्होंने भी हर रोज़ इन्हां चीज़ां वास्ते स्ट्रगल करनी पैंदी होएगी? नहीं, वो इस चीज़ों को कदे नहीं सोचता होएगा कि अज शाम रोटी मिलेगी या नहीं मिलेगी पता नहीं, कपड़े मिलेंगे या नहीं मिलेंगे पता नहीं, वो इस चीज़ बारे नहीं सोचता होएगा। इस तरह जे असी राजियां दे राजे, प्रभुआं दे प्रभु, यीशु मसीह दे बच्चे हाँ, तो साडा फोकस उन्हां चीज़ों वल होना चाहिए। किन्हां चीज़ों वल? बाइबल कहती कि शरीर की साधना दे नाल घट लाभ हुंदा, पर आत्मा उहदी साधना सब चीज़ों के लिए लाभदायक है। इहदा मतलब असी स्पिरिचुअल होकर चलीए, सानू स्पिरिचुअली सोचना पएगा। जे साडी जिंदगी दे विच चीज़ां फिक्स नहीं, सानू स्पिरिचुअल होकर सोचना पएगा। तुसी अपने आप तो अपनी लाइफ नू फिक्स नहीं कर सकते, मेहनत करना ये साडा काम है, असी मेहनत करते हाँ। पर बाइबल कहती मैं तेरी थैली दे विच छेद नहीं देंगा,
ਬਾਈਬਲ ਕਹਿੰਦੀ ਤੂੰ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰਦਾ ਪਰ ਫਿਰ ਵੀ ਤੂੰ ਆਪਣੀ ਕਮਾਈ ਨੂੰ ਨਹੀਂ ਖਾ ਪਾਉਂਦਾ। ਇਹਦਾ ਮਤਲਬ ਕਿ ਅਸੀਂ ਮਿਹਨਤ ਕਰ ਰਹੇ ਹਾਂ ਪਰ ਸਾਡਾ ਪੈਸਾ ਬਿਮਾਰੀਆਂ 'ਚ ਜਾ ਰਿਹਾ, ਕੋਰਟ ਕੇਸ 'ਚ ਜਾ ਰਿਹਾ, ਇਮੀਗ੍ਰੇਸ਼ਨ 'ਚ ਜਾ ਰਿਹਾ। ਇਹ ਪਰਮੇਸ਼ੁਰ ਦੀ ਯੋਜਨਾ ਨਹੀਂ ਮੇਰੇ ਪਿਆਰੇ। ਉਹ ਪਰਮੇਸ਼ੁਰ ਦੀ ਯੋਜਨਾ ਪਹਿਲਾਂ ਉਹਦੇ ਰਾਜ ਅਤੇ ਧਾਰਮਿਕਤਾ ਦੀ ਖੋਜ ਕਰੋ। ਇਹ ਸਭ ਚੀਜ਼ਾਂ ਸਾਡੀ ਜ਼ਿੰਦਗੀ 'ਚ ਆਪਣੇ ਆਪ ਐਡ ਹੋ ਜਾਣਗੀਆਂ। ਹਾਲੇਲੂਇਆ। ਇਸ ਨਵੇਂ ਸਾਲ ਦੇ ਵਿੱਚ ਅਸੀਂ ਚੀਜ਼ਾਂ ਨੂੰ ਨਵੀਆਂ ਹੁੰਦੀਆਂ ਹੋਈਆਂ ਦੇਖੀਏ। ਜੇ ਸਭ ਕੁਝ ਪਹਿਲੇ ਦੀ ਤਰ੍ਹਾਂ ਹੀ ਚੱਲੀ ਜਾਣਾ, ਸਭ ਕੁਝ ਪਹਿਲੇ ਦੀ ਤਰ੍ਹਾਂ ਹੀ ਰਹਿਣਾ, ਦੈਨ ਨੋ ਮੇਕ ਸੈਂਸ ਟੂ ਸੇ ਹੈਪੀ ਨਿਊ ਈਅਰ। ਕੋਈ ਮਤਲਬ ਨਹੀਂ ਰਹਿ ਜਾਂਦਾ ਇਹਦਾ ਬੋਲਣਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੇਰ ਇਜ਼ ਅ ਗੁੱਡ ਨਿਊਜ਼ ਫੋਰ ਅਸ। ਇੱਕ ਚੰਗੀ ਗੱਲ, ਇੱਕ ਖੁਸ਼ਖਬਰੀ ਸਾਡੇ ਲਈ ਹੈ। ਯੀਸ਼ੂ ਮਸੀਹ ਸਾਡੀ ਚਿੰਤਾ ਕਰਦਾ। ਬਾਈਬਲ ਕਹਿੰਦੀ ਹੈ ਕਿ ਮੈਂ ਤੇਰੀ ਚਿੰਤਾ ਕਰਦਾ ਵਾਂ। ਬਾਈਬਲ ਕਹਿੰਦੀ ਹੈ, ਬੋਝ ਨਾ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਬਾਈਬਲ ਕਹਿੰਦੀ, ਮੇਰਾ ਜੂਆ ਲੈ ਲਓ, ਮੇਰਾ ਜੂਆ ਹਲਕਾ ਹੈ, ਮੇਰਾ ਜੂਆ ਭਾਰੀ ਨਹੀਂ ਹੈ। ਜਿਹੜਾ ਤੁਹਾਡਾ ਭਾਰੀ ਜੂਆ ਉਹ ਮੈਨੂੰ ਦੇ ਦਿਓ। ਕੀ ਹੈ ਯੀਸ਼ੂ ਮਸੀਹ ਦਾ ਜੂਆ? ਯੀਸ਼ੂ ਮਸੀਹ ਨੇ ਕਿਹਾ, ਜਾਓ ਰਾਜ ਦਾ ਸੁਸਮਾਚਾਰ ਪੂਰੀ ਦੁਨੀਆ 'ਚ ਜਾ ਕੇ ਪ੍ਰਚਾਰ ਕਰੋ। ਇਹ ਉਹਦਾ ਜੂਆ। ਜੇ ਅਸੀਂ ਇਸ ਜੂਏ ਨੂੰ ਲੈਂਦੇ ਹਾਂ, ਸਾਡੀਆਂ ਬਿਮਾਰੀਆਂ, ਸਾਡੀਆਂ ਟਰਬਲ, ਸਾਡੇ ਫਾਈਨੈਂਸ਼ੀਅਲ ਟਰਬਲ, ਸਾਡੇ ਬੱਚਿਆਂ ਦਾ ਆਗਿਆਕਾਰੀਤਾ 'ਚ ਹੋਣਾ, ਸਭ ਚੀਜ਼ਾਂ ਦੇ ਇਹ ਭਾਰੀ ਭਰਕਮ ਜੂਏ ਨੂੰ ਯੀਸ਼ੂ ਮਸੀਹ ਲੈ ਲਏਗਾ। ਅਤੇ ਬਾਈਬਲ ਕਹਿੰਦੀ, ਅਭਿਸ਼ੇਕ ਦੇ ਕਾਰਨ ਤੇਰਾ ਸਾਰਾ ਜੂਆ ਤੋੜ ਦਿੱਤਾ ਜਾਏਗਾ। ਹਾਲੇਲੂਇਆ। ਉਹ ਜੂਏ ਨੂੰ ਤੋੜਨਾ ਜਾਣਦਾ। ਜੇ ਕੋਈ ਚੀਜ਼ ਨੂੰ ਤੋੜ ਦਿੰਦੇ ਹਾਂ ਉਹ ਫਿਰ ਜੁੜ ਸਕਦੀ ਆ, ਪਰ ਇੱਥੇ ਓਰੀਜਨਲ ਭਾਸ਼ਾ ਜੋ ਵਰਡ ਯੂਜ਼ ਹੋਇਆ ਉਹ ਵਰਡ ਯੂਜ਼ ਹੋਇਆ ਡਿਊਨਾਮਿਸ, ਜਿਹੜਾ ਕਿ ਪਰਖੱਚੇ ਉੜਾ ਦੇਵੇਗਾ, ਤੁਹਾਡੀਆਂ ਚਿੰਤਾਵਾਂ ਦੇ ਪਰਖੱਚੇ ਉੜਾ ਦੇਵੇਗਾ ਯੀਸ਼ੂ ਮਸੀਹ। ਹਾਲੇਲੂਇਆ। ਅਸੀਂ ਰੁਕਾਂਗੇ ਇੱਕ ਬ੍ਰੇਕ ਦੇ ਲਈ। ਬ੍ਰੇਕ ਤੋਂ ਬਾਅਦ ਮੈਂ ਤੁਹਾਡੇ ਸਾਰਿਆਂ ਦੇ ਲਈ ਪ੍ਰਾਰਥਨਾ ਕਰਾਂਗਾ, ਅਤੇ ਮੇਰਾ ਵਿਸ਼ਵਾਸ ਹੈ ਤੁਹਾਡੀ ਜ਼ਿੰਦਗੀ ਸੱਚਮੁੱਚ ਹੈਪੀ ਹੋ ਜਾਏਗੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਪ੍ਰਭੂ ਯੀਸ਼ੂ ਮਸੀਹ ਦੀ ਹਜ਼ੂਰੀ ਦੇ ਵਿੱਚ। ਅਸੀਂ ਦੇਖ ਰਹੇ ਹਾਂ ਇਸ ਨਵੇਂ ਸਾਲ ਦੇ ਵਿੱਚ ਕਿਸ ਤਰ੍ਹਾਂ ਇਹ ਸਾਲ ਸੱਚਮੁੱਚ ਸਾਡੇ ਲਈ ਨਵਾਂ ਹੋ ਜਾਏ। ਹਾਲੇਲੂਇਆ। ਮੈਂ ਤੁਹਾਨੂੰ ਦੱਸਿਆ ਕਿ ਜੇ ਅਸੀਂ ਆਪਣਾ ਵਿਸ਼ਵਾਸ ਯੀਸ਼ੂ ਮਸੀਹ 'ਤੇ ਰੱਖਦੇ ਹਾਂ, ਵਚਨਾਂ ਨੂੰ ਸੁਣਦੇ ਹਾਂ, ਉੱਤੇ ਮੈਡੀਟੇਟ ਕਰਦੇ ਹਾਂ, ਉਹਦੇ ਅਕੋਰਡਿੰਗ ਚੱਲਦੇ ਹਾਂ, ਅੰਗੀਕਾਰ ਨੂੰ ਪੋਜ਼ਿਟਿਵ ਰੱਖਦੇ ਹਾਂ, ਨੈਗੇਟਿਵ ਚੀਜ਼ਾਂ ਤੋਂ ਅਲੱਗ ਰਹਿੰਦੇ ਹਾਂ, ਸੱਚਮੁੱਚ ਇਹ ਸਾਲ ਇੱਕ ਨਿਊ ਈਅਰ ਹੋ ਜਾਏਗਾ। ਹਾਲੇਲੂਇਆ। ਬਹੁਤ ਸਾਰੇ ਲੋਕ ਇਸ ਸਾਲ ਦੀ ਸ਼ੁਰੂਆਤ ਹੀ ਨੈਗੇਟਿਵ ਵੇ ਨਾਲ ਕਰਦੇ ਨੇ। ਕਿਉਂ? ਕਿਸ ਤਰ੍ਹਾਂ? ਉਹਨਾਂ ਨੂੰ ਲੱਗਦਾ ਕਿ ਕੁਛ ਵੀ ਸਹੀ ਨਹੀਂ ਹੋ ਰਿਹਾ, ਸਭ ਕੁਛ ਗਲਤ ਹੋ ਰਿਹਾ, ਚੀਜ਼ਾਂ ਖਰਾਬ ਹੋ ਰਹੀਆਂ ਨੇ। ਹਾਲਾਂਕਿ ਉਹਨਾਂ ਦੀ ਲਾਈਫ ਦੇ ਵਿੱਚ ਉਹ ਸਭ ਕੁਛ ਹੈ ਜੋ ਉਹਨਾਂ ਨੂੰ ਚਾਹੀਦਾ, ਪਰ ਫਿਰ ਵੀ ਉਹਨਾਂ ਨੂੰ ਲੱਗਦਾ ਕਿ ਅੱਗੋਂ ਆਉਣ ਵਾਲਾ ਸਮਾਂ ਸਹੀ ਨਹੀਂ, ਇਸ ਕਰਕੇ ਉਹ ਆਪਣੇ ਅੱਜ ਦੇ ਟਾਈਮ ਨੂੰ ਵੀ ਖਰਾਬ ਕਰ ਰਹੇ ਨੇ। ਨੈਗੇਟਿਵ ਸੋਚ ਦੇ ਨਾਲ ਉਹ ਸ਼ੁਰੂ ਕਰਦੇ ਨੇ। ਉਹਨਾਂ ਨੂੰ ਲੱਗਦਾ ਕਿ ਪਰਮੇਸ਼ੁਰ ਸਾਡੇ ਨਾਲ ਨਹੀਂ, ਪਰਮੇਸ਼ੁਰ ਸਾਨੂੰ ਪਿਆਰ ਨਹੀਂ ਕਰਦਾ। ਮੈਂ ਇੱਕ ਡਾਕੂਮੈਂਟਰੀ ਦੇਖ ਰਿਹਾ ਸੀ, ਉਹਦੇ ਵਿੱਚ ਇੱਕ ਪਰਮੇਸ਼ੁਰ ਦੇ ਦਾਸ ਨੇ ਇੱਕ ਗੱਲ ਸ਼ੇਅਰ ਕੀਤੀ। ਉਹਨਾਂ ਨੇ ਕਿਹਾ ਕਿ ਇੱਕ ਵਾਰ ਇੱਕ ਇਨਸਾਨ ਮਰਨ ਤੋਂ ਬਾਅਦ ਜਦੋਂ ਉਹ ਅਸਮਾਨ 'ਤੇ ਗਿਆ,
ਉੱਥੇ ਪਰਮੇਸ਼ਰ ਨੇ ਉਹਨੂੰ ਕਿਹਾ ਕਿ ਚੱਲ ਮੈਂ ਤੈਨੂੰ ਦਿਖਾਉਣਾ ਤੇਰੀ ਲਾਈਫ ਦੇ ਵਿੱਚ ਤੂੰ ਕੀ ਕੀਤਾ। ਜਦੋਂ ਉਹ ਉਹਨੂੰ ਉੱਪਰੋਂ ਸਾਰਾ ਕੁਛ ਨੀਚੇ ਦਿਖਾ ਰਿਹਾ ਸੀ, ਉਹਨੂੰ ਦਿਖਾ ਰਿਹਾ ਸੀ ਕਿ ਜਿੱਥੇ ਜਿੱਥੇ ਉਹ ਚੱਲ ਰਿਹਾ ਸੀ ਉੱਥੇ ਦੋ ਕਦਮਾਂ ਦੀ ਥਾਂ ਚਾਰ ਕਦਮਾਂ ਦੇ ਨਿਸ਼ਾਨ ਸੀ। ਉਹ ਜਿੱਥੇ ਜਿੱਥੇ ਚੱਲ ਰਿਹਾ ਸੀ ਉਹਦੇ ਨਾਲ ਨਾਲ ਦੋ ਹੋਰ ਕਦਮ ਅੱਗੇ ਅੱਗੇ ਚੱਲ ਰਹੇ ਸੀ। ਪਰ ਜਦੋਂ ਉਹਦੀ ਲਾਈਫ 'ਚ ਟਫ ਟਾਈਮ ਆ ਜਾਂਦਾ ਸੀ, ਮੁਸੀਬਤ ਆ ਜਾਂਦੀ ਸੀ, ਟਰਬਲ ਆ ਜਾਂਦੀ ਸੀ, ਪ੍ਰੋਬਲਮ ਆ ਜਾਂਦੀ ਸੀ, ਤਾਂ ਉੱਥੋਂ ਦੋ ਪੈਰਾਂ ਦੇ ਨਿਸ਼ਾਨ ਗਾਇਬ ਹੋ ਜਾਂਦੇ ਸੀ। ਉਹ ਬੰਦਾ ਨਿਰਾਸ਼ ਹੋ ਕੇ ਪਰਮੇਸ਼ਰ ਨੂੰ ਕਹਿੰਦਾ ਕਿ ਪਰਮੇਸ਼ਰ ਮੈਂ ਜਾਣਦਾ ਤੂੰ ਮੈਨੂੰ ਪਿਆਰ ਕਰਦਾ, ਪਰ ਮੈਂ ਤੇਰੇ ਕੋਲੋਂ ਇੱਕ ਕੁਐਸਚਨ ਪੁੱਛਣਾ ਚਾਹੁੰਦਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਤਾਂ ਮੈਂ ਸਭ ਕੁਝ ਸਹੀ ਕਰਦਾ ਸੀ, ਸਭ ਕੁਝ ਸਹੀ ਚੀਜ਼ਾਂ ਸੀ, ਤੁਸੀਂ ਮੇਰੇ ਨਾਲ ਨਾਲ ਚੱਲਦੇ ਸੀ, ਮੇਰੇ ਸੌਖੇ ਟਾਈਮ ਦੇ ਵਿੱਚ, ਮੇਰੇ ਵਧੀਆ ਵਕਤ ਦੇ ਵਿੱਚ, ਮੇਰੀਆਂ ਖੁਸ਼ੀਆਂ 'ਚ ਤੁਸੀਂ ਮੇਰੇ ਨਾਲ ਨਾਲ ਸੀ, ਮੈਂ ਤੁਹਾਡੇ ਪੈਰਾਂ ਨੂੰ ਦੇਖ ਰਿਹਾ। ਪਰ ਜਦੋਂ ਮੇਰੀ ਲਾਈਫ 'ਚ ਮੁਸੀਬਤ ਆਉਂਦੀ ਸੀ, ਟਰਬਲ ਆਉਂਦੀ ਸੀ, ਪ੍ਰੋਬਲਮ ਆਉਂਦੀ ਸੀ, ਉਸ ਟਾਈਮ ਤੁਹਾਡੇ ਪੈਰਾਂ ਨੂੰ ਮੈਂ ਨਹੀਂ ਦੇਖ ਰਿਹਾ, ਉਸ ਟਾਈਮ ਮੈਂ ਸਿਰਫ ਦੋ ਪੈਰਾਂ ਦੇ ਨਿਸ਼ਾਨਾਂ ਨੂੰ ਦੇਖ ਰਿਹਾ। ਉਹਨੇ ਕਿਹਾ ਕਿ ਉਸ ਟਾਈਮ ਤੁਸੀਂ ਕਿਉਂ ਮੈਨੂੰ ਛੱਡ ਕੇ ਚਲੇ ਜਾਂਦੇ ਸੀ। ਪਰਮੇਸ਼ਵਰ ਹੱਸਣ ਲੱਗੇ ਅਤੇ ਪਰਮੇਸ਼ਵਰ ਉਹਨੂੰ ਕਹਿੰਦੇ ਕਿ ਤੂੰ ਜਾਣਦਾ ਜਦੋਂ ਤੂੰ ਇਸ ਟ੍ਰਬਲ ਦੇ ਵਿੱਚ ਹੁੰਦਾ ਸੀ ਤੇਰੇ ਕੋਲ ਇੰਨੀ ਹਿੰਮਤ ਨਹੀਂ ਹੁੰਦੀ ਸੀ ਕਿ ਤੂੰ ਚੱਲ ਸਕੇ, ਤੇਰੇ ਕੋਲ ਇੰਨੀ ਤਾਕਤ ਨਹੀਂ ਹੁੰਦੀ ਸੀ ਤੂੰ ਖੜ੍ਹਾ ਵੀ ਹੋ ਸਕੇ। ਉਸ ਟਾਈਮ ਮੈਂ ਕੀ ਕਰਦਾ ਸੀ, ਮੈਂ ਤੈਨੂੰ ਆਪਣੀ ਗੋਦੀ ਵਿੱਚ ਚੱਕ ਲੈਂਦਾ ਸੀ, ਅਤੇ ਜਿਹੜੇ ਦੋ ਪੈਰਾਂ ਦੇ ਨਿਸ਼ਾਨ ਤੂੰ ਦੇਖ ਰਿਹਾ ਇਹ ਤੇਰੇ ਨਹੀਂ, ਇਹ ਮੇਰੇ ਨੇ। ਹਾਲੇਲੂਇਆ, ਪਰਮੇਸ਼ਵਰ ਸਾਨੂੰ ਇੰਨਾ ਪਿਆਰ ਕਰਦਾ ਜਦੋਂ ਸਾਨੂੰ ਲੱਗਦਾ ਕਿ ਅਸੀਂ ਇਕੱਲੇ ਰਹਿ ਗਏ। ਯਾਦ ਰੱਖੋ ਕਿ ਜਿਹੜੇ ਪੈਰਾਂ ਨਾਲ ਤੁਸੀਂ ਚੱਲ ਰਹੇ ਹੋ ਇਹ ਪੈਰ ਯਿਸੂ ਮਸੀਹ ਦੇ ਨੇ, ਉਹਨੇ ਤੁਹਾਨੂੰ ਆਪਣੀ ਗੋਦੀ 'ਚ ਚੱਕਿਆ ਹੋਇਆ। ਉਹ ਕਹਿੰਦਾ ਦੇਖ ਮੈਂ ਤੇਰੀ ਸ਼ਕਲ ਨੂੰ, ਤੇਰੇ ਫੇਸ ਨੂੰ ਆਪਣੀ ਹਥੇਲੀਆਂ ਦੇ ਵਿੱਚ ਖੋਦ ਕੇ ਬਣਾਇਆ। ਹਾਲੇਲੂਇਆ, ਉਹਨੇ ਕਰੂਜ਼ ਦੇ ਉੱਤੇ ਜਾਨ ਦਿੱਤੀ ਇਸ ਲਈ ਨਹੀਂ ਕਿ ਅਸੀਂ ਬਿਮਾਰੀਆਂ 'ਚ ਮਰੀਏ, ਅਸੀਂ ਟ੍ਰਬਲ 'ਚ ਰਹੀਏ, ਅਸੀਂ ਗਰੀਬੀ 'ਚ ਮਰ ਜਾਈਏ, ਅਸੀਂ ਪ੍ਰੋਬਲਮ 'ਚ ਰਹੀਏ। ਕੌਣ ਅਜਿਹਾ ਮਾਂ ਬਾਪ ਹੈ ਤੁਹਾਡੇ ਵਿੱਚੋਂ ਜਿਹੜਾ ਆਪਣੇ ਬੱਚਿਆਂ ਨੂੰ ਇਸ ਕਰਕੇ ਵੱਡਾ ਕਰ ਰਿਹਾ ਕਿ ਵੱਡੇ ਹੋ ਕੇ ਬਹੁਤ ਵੱਡੇ ਸਟਰਗਲਰ ਬਣ ਜਾਣ, ਬਹੁਤ ਵੱਡੀ ਟ੍ਰਬਲ ਇਹਨਾਂ ਦੀ ਲਾਈਫ ਦੇ ਵਿੱਚ ਰਹੇ, ਇਹ ਹਮੇਸ਼ਾ ਪੈਸੇ ਦੀ ਦਿੱਕਤ ਵਿੱਚ ਰਹਿਣ, ਇਹ ਹਮੇਸ਼ਾ ਗਰੀਬੀ 'ਚ ਰਹਿਣ। ਕੌਣ ਅਜਿਹਾ ਮਾਂ ਬਾਪ ਹੈ? ਕੋਈ ਵੀ ਨਹੀਂ। ਜੇ ਅਸੀਂ ਦੁਨਿਆਵੀ ਲੋਕ ਹੋ ਕੇ ਅਸੀਂ ਇੱਕ ਬੁਰੇ ਹੋ ਕੇ ਚੰਗੀਆਂ ਚੀਜ਼ਾਂ ਦੇਣ ਵਾਲੇ ਆਪਣੇ ਆਪ ਨੂੰ ਬਣਾ ਕੇ ਰੱਖਣਾ ਚਾਹੁੰਦੇ ਹਾਂ, ਉਹ ਸਵਰਗੀ ਪਿਤਾ ਜੋ ਸਭ ਕੁਛ ਨੂੰ ਬਣਾਉਣ ਵਾਲਾ, ਸਭ ਕੁਛ ਉਹਦੇ ਹੱਥਾਂ ਦੇ ਵਿੱਚ ਆ, ਬਾਈਬਲ ਕਹਿੰਦੀ ਰਾਜਿਆਂ ਦੇ ਮਨ ਉਹਦੇ ਹੱਥ ਦੇ ਵਿੱਚ ਨਾਲੀਆਂ ਦੀ ਤਰ੍ਹਾਂ ਨੇ, ਉਹ ਕਿਸ ਤਰ੍ਹਾਂ ਆਪਣੇ ਬੱਚਿਆਂ ਨੂੰ ਟ੍ਰਬਲ ਅਤੇ ਸਟਰਗਲ ਦੇਣ ਲਈ ਵੱਡਾ ਕਰ ਰਿਹਾ। ਨੋ, ਇਹ ਪਰਮੇਸ਼ਵਰ ਦੀ ਯੋਜਨਾ ਨਹੀਂ ਮੇਰੇ ਪਿਆਰਿਓ, ਇਹ ਡੈਵਲ ਹੈ ਜੋ ਤੁਹਾਨੂੰ ਨੈਗੇਟਿਵਿਟੀ 'ਚ ਲੈ ਕੇ ਜਾਂਦਾ, ਜੋ ਤੁਹਾਨੂੰ ਗਲਤ ਡਿਸੀਜ਼ਨ ਬਣਾਉਣ ਲਈ ਮਜਬੂਰ ਕਰਦਾ। ਇਸੇ ਲਈ ਪੌਲੁਸ ਕਹਿੰਦਾ ਹਰ ਸਮੇਂ ਆਨੰਦਿਤ ਰਹੋ, ਖੁਸ਼ ਰਹੋ। ਹਰ ਸਮੇਂ ਆਨੰਦਿਤ ਰਹਿਣਾ ਸੌਖਾ ਨਹੀਂ, ਪਰ ਪੌਲੁਸ ਕਹਿੰਦਾ ਤੁਸੀਂ ਹਰ ਸਮੇਂ ਆਨੰਦਿਤ ਰਹੋ। ਕਿੱਦਾਂ ਰਹਿ ਸਕਦੇ ਹਾਂ ਹਰ ਟਾਈਮ ਖੁਸ਼? ਅਸੀਂ ਕਿੱਦਾਂ ਹਰ ਟਾਈਮ ਆਨੰਦਿਤ ਰਹਿ ਸਕਦੇ ਹਾਂ? ਇਹ ਪੋਸੀਬਲ ਨਹੀਂ। ਕਿਉਂ? ਕਿਉਂਕਿ ਕਦੇ ਸਮਾਂ ਸਾਡੇ ਵੱਲ ਹੈ, ਕਦੇ ਸਾਡੇ ਵਿਪਰੀਤ ਹੈ, ਚੀਜ਼ਾਂ ਕਦੇ ਚੰਗੀਆਂ ਹੁੰਦੀਆਂ ਨੇ, ਕਦੇ ਚੰਗੀਆਂ ਨਹੀਂ ਹੁੰਦੀਆਂ। ਅਸੀਂ ਕਿਸ ਤਰ੍ਹਾਂ ਉਸ ਟਾਈਮ ਵੀ ਆਨੰਦਿਤ ਖੁਸ਼ ਰਹਿ ਸਕਦੇ ਹਾਂ ਜਦੋਂ ਸਾਡੇ ਮੁਤਾਬਕ ਚੀਜ਼ਾਂ ਨਹੀਂ ਚੱਲ ਰਹੀਆਂ? ਉਸ ਟਾਈਮ ਆਨੰਦਿਤ ਅਤੇ ਖੁਸ਼ ਰਹਿਣਾ ਇੱਕੋ ਹੀ ਤਰ੍ਹਾਂ ਪੋਸੀਬਲ ਹੈ ਜੇ ਪਰਮੇਸ਼ਰ ਦਾ ਪਿਆਰ ਸਾਡੇ ਦਿਲ ਦੇ ਵਿੱਚ ਹੋਵੇ। ਹਾਲੇਲੂਇਆ। ਬਾਈਬਲ ਕਹਿੰਦੀ ਇਸਹਾਕ ਨੇ ਉਸ ਅਕਾਲ ਦੇ ਟਾਈਮ 'ਤੇ ਬੀਜਿਆ ਜਦੋਂ ਸਭ ਕੁਝ ਖਤਮ ਹੋ ਰਿਹਾ ਸੀ, ਅਤੇ ਉਹਨੇ 100 ਗੁਣਾ ਫਲਾਂ ਨੂੰ ਕੱਟਿਆ। ਕਿਉਂ? ਕਿ ਉਹਦਾ ਫਲ ਬਹੁਤ ਜ਼ਿਆਦਾ ਫਰਟਾਈਲ ਸੀ? ਨਹੀਂ, ਕਿਉਂਕਿ ਉਹਦਾ ਭਰੋਸਾ ਜੀਵਿਤ ਪਰਮੇਸ਼ੁਰ 'ਤੇ ਸੀ। ਜੋ ਪਰਮੇਸ਼ੁਰ ਨੇ ਕਿਹਾ ਉਹਨੇ ਉਹਨੂੰ ਪੂਰਾ ਕੀਤਾ। ਹਾਲੇਲੂਇਆ। ਤੁਹਾਡਾ ਇਹ ਨਵਾਂ ਸਾਲ ਸੱਚਮੁੱਚ ਨਵਾਂ ਹੋਣ ਵਾਲਾ ਜੇ ਤੁਸੀਂ ਯਿਸੂ ਮਸੀਹ ਦੇ ਵਚਨਾਂ 'ਤੇ ਫੇਥ ਕਰਦੇ ਹੋ, ਯਿਸੂ ਮਸੀਹ 'ਤੇ ਫੇਥ ਕਰਦੇ ਹੋ, ਉਹਦੇ ਵਚਨਾਂ ਦੇ ਅਕੋਰਡਿੰਗ ਚੱਲਦੇ ਹੋ। ਬਾਈਬਲ ਕਹਿੰਦੀ ਉਹਦੇ ਵਚਨਾਂ ਨੂੰ ਸੁਣਨ ਵਾਲੇ ਨਹੀਂ ਪਰ ਉਹਦੇ ਅਕੋਰਡਿੰਗ ਚੱਲਣ ਵਾਲੇ ਬਣੋ। ਹਾਲੇਲੂਇਆ। ਮੇਰੇ ਪਿਆਰਿਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆਉਣ ਵਾਲਾ ਸਮਾਂ ਚੰਗਾ ਨਹੀਂ ਹੈ। ਮੈਂ ਬਹੁਤ ਵਾਰ ਪਹਿਲਾਂ ਵੀ ਇਹ ਗੱਲ ਤੁਹਾਨੂੰ ਦੱਸ ਚੁੱਕਿਆ, ਆਉਣ ਵਾਲਾ ਸਮਾਂ ਚੰਗਾ ਨਹੀਂ ਹੈ। ਸਾਨੂੰ ਲੱਗਦਾ ਚੀਜ਼ਾਂ ਫਿਕਸ ਹੋ ਜਾਣਗੀਆਂ, ਮਹਿੰਗਾਈ ਘੱਟ ਜਾਏਗੀ, ਚੀਜ਼ਾਂ ਸਹੀ ਹੋ ਜਾਣਗੀਆਂ। ਨੋ, ਇਹ ਨਹੀਂ ਹੋਏਗਾ। ਇਹਦੀ ਵੇਟ ਛੱਡ ਦਿਓ। ਪਰ ਜੇ ਤੁਸੀਂ ਯਿਸੂ ਮਸੀਹ ਦੇ ਵਿੱਚ ਉਹਦੇ ਵਚਨ ਦੇ ਵਿੱਚ ਖੜ੍ਹੇ ਰਹੋਗੇ, ਉਹਦੇ ਵਚਨ ਦੇ ਅਕੋਰਡਿੰਗ ਚੱਲੋਗੇ, ਬਾਈਬਲ ਕਹਿੰਦੀ ਇਸਹਾਕ ਨੇ ਅਕਾਲ ਦੇ ਵਕਤ ਦੇ ਵਿੱਚ ਬੀਜਿਆ, 100 ਗੁਣਾ ਫਲ ਕੱਟਿਆ। ਯਿਸੂ ਮਸੀਹ ਨੇ ਕਿਹਾ ਤੁਸੀਂ ਜਗਤ ਦੀ ਜੋਤੀ ਹੋ, ਜੋਤੀ ਹਨੇਰੇ ਦੇ ਵਿੱਚ ਚਮਕਦੀ ਹੈ। ਆਉਣ ਵਾਲਾ ਸਮਾਂ ਹਨੇਰਾ ਹੋ ਸਕਦਾ, ਪਰ ਜੇ ਤੁਸੀਂ ਜੋਤੀ ਹੋ, ਤੁਸੀਂ ਉਸ ਹਨੇਰੇ 'ਚ ਚਮਕਣ ਵਾਲੇ ਹੋ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਮੇਰਾ ਇਹ ਫੇਥ ਹੈ ਇਹ ਵਚਨ ਤੁਹਾਡੀ ਜ਼ਿੰਦਗੀ ਦੇ ਵਿੱਚ ਕੰਮ ਕਰਨਗੇ।
आओ अपनियां अखां नूं बंद करो, मैं तुहाडे सारिआं लई दुआ करांगा। जे तुसीं बीमार हो अपनी बीमारी वाली जगह दे उत्ते हथ रखो। जे किसे लई प्रार्थना चाहुंदे हो आत्मा च नूं याद करो, अपनियां अखां नूं बंद करो, आओ मैं तुहाडे लई दुआ करांगा। सर्वशक्तिमान परमेश्वर यीशु मसीह नासरी, मैं तुहाडा धन्नवाद करदा, तुसीं दया करन वाले परमेश्वर हो, अच्छे हो, सच्चे हो, जीवित हो। अज एक बार फिर तो तुहाडे वचनां चों खुदावंद तुसीं साडे नाल गल कीती, जिवें खुदावंद पौलुस ने गलेथियन, जिवें पौलुस ने गलातियां दी कलीसियां नूं कहा कि तुहानूं किने परमा लिया। ਤੁਸੀਂ ਯਿਸੂ ਮਸੀਹ ਬਾਰੇ ਸਭ ਕੁਝ ਸੁਣਿਆ ਖੁਦਾਵੰਦ, ਅੱਜ ਤੇਰੇ ਲੋਕਾਂ ਨੇ ਯਿਸੂ ਮਸੀਹ ਬਾਰੇ ਸਭ ਕੁਝ ਸੁਣਿਆ ਅਤੇ ਜਾਣਿਆ ਹੋਇਆ। ਇਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਦਾਵੰਦ ਅੰਧਕਾਰ ਦੀਆਂ ਸ਼ਕਤੀਆਂ ਕੰਮ ਨਾ ਕਰ ਸਕਣ, ਤੇਰੇ ਉੱਤੇ ਫੇਤ ਲੈ ਕੇ ਆਉਣ, ਈਮਾਨ ਲੈ ਕੇ ਆਉਣ। ਯਿਸੂ ਮਸੀਹ ਜ਼ਿੰਦਗੀਆਂ ਨੂੰ ਬਦਲਣ ਵਾਲਾ ਪਰਮੇਸ਼ੁਰ ਆ ਖੁਦਾਵੰਦ। ਇਹਨਾਂ ਦੇ ਬੱਚੇ, ਇਹਨਾਂ ਦੇ ਬਜ਼ੁਰਗ, ਇਹਨਾਂ ਦੇ ਜਵਾਨ ਯਿਸੂ ਮਸੀਹ ਦੇ ਨਾਮ 'ਚ ਬਲੈਸ ਹੋਣ, ਇਹਨਾਂ ਦੇ ਫਾਈਨੈਂਸ਼ੀਅਲ ਹਾਲਾਤ ਸੁਧਰ ਜਾਣ ਖੁਦਾਵੰਦ। ਹਰ ਬਿਮਾਰੀ ਨੂੰ ਮੈਂ ਡਾਂਟਦਾ, ਹਰ ਕਮਜ਼ੋਰੀ ਨੂੰ ਮੈਂ ਡਾਂਟਦਾ, ਹਰ ਟਰਬਲ ਨੂੰ ਮੈਂ ਡਾਂਟਦਾ ਯਿਸੂ ਮਸੀਹ ਦਾ ਦਾਸ ਹੁੰਦੇ ਨਾਲ। ਅਤੇ ਖੁਦਾਵੰਦ ਤੇਰੇ ਲੋਕ ਨਵਾਂ ਬਲ ਪ੍ਰਾਪਤ ਕਰਨ, ਨਵੀਆਂ ਚੀਜ਼ਾਂ, ਨਵੀਆਂ ਬਲੈਸਿੰਗਸ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਐਂਟਰ ਹੋਣ ਖੁਦਾਵੰਦ। ਇਹਨਾਂ ਦੀਆਂ ਫੈਮਲੀਆਂ ਪ੍ਰੋਸਪਰ ਹੋਣ, ਇਹਨਾਂ ਦੀਆਂ ਫੈਮਲੀਆਂ ਖੁਦਾਵੰਦ ਡਿਲੀਵਰ ਹੋਣ ਯਿਸੂ ਮਸੀਹ ਦੇ ਨਾਮ 'ਚ। ਤੁਹਾਡਾ ਲਹੂ ਇਹਨਾਂ ਦੇ ਉੱਤੇ ਲਗਾਉਣਾ ਅਤੇ ਪੂਰਨ ਛੁਟਕਾਰੇ ਨੂੰ, ਪੂਰਨ ਹੀਲਿੰਗ ਨੂੰ, ਪੂਰਨ ਡਿਲੀਵਰੈਂਸ ਨੂੰ ਮੈਂ ਮੰਗ ਲੈਂਦਾ ਯਿਸੂ ਮਸੀਹ ਦੇ ਸਮਰਥੀ ਨਾਮ ਦੇ ਵਿੱਚ। ਖੁਦਾਵੰਦ ਇਹਨਾਂ ਨੂੰ ਬਰਕਤ ਦੇਣਾ, ਆਸ਼ੀਸ਼ ਦੇਣਾ, ਯਿਸੂ ਮਸੀਹ ਦੇ ਸਮਰਥੀ ਨਾਮ 'ਚ ਅਸੀਂ ਮੰਗਦੇ ਹਾਂ, ਆਮੇਨ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਆਪਣਾ ਕੀਮਤੀ ਵਕਤ ਕੱਢਿਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜੇ ਤੁਸੀਂ ਪਰਮੇਸ਼ੁਰ ਦੇ ਭਵਨ ਦੇ ਵਿੱਚ ਆ ਕੇ ਸਰਵਿਸ ਨੂੰ ਅਟੈਂਡ ਕਰਨਾ ਚਾਹੁੰਦੇ ਹੋ, ਹਰ ਇਤਵਾਰ ਅਸੀਂ ਦੁਪਹਿਰੇ 1 ਵਜੇ ਪਰਮੇਸ਼ੁਰ ਦੇ ਭਵਨ 'ਚ ਮਿਲਦੇ ਹਾਂ। ਐਡਰੈਸ ਤੁਹਾਡੀ ਸਕਰੀਨ ਦੇ ਉੱਤੇ ਹੈ, 660 ਈਸਟ 51st ਐਵਨਿਊ, ਵੈਂਕੂਵਰ BC। ਉਸ ਤੋਂ ਇਲਾਵਾ ਤੁਹਾਡੀ ਕੋਈ ਵੀ ਪ੍ਰੇਅਰ ਰਿਕੁਐਸਟ ਹੈ, ਕੋਈ ਵੀ ਕੁਐਸਚਨ ਹੈ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਤੁਹਾਡੀ ਸਕਰੀਨ ਦੇ ਉੱਤੇ ਦਿੱਤੇ ਗਏ ਨੇ। ਸੋ ਅਸੀਂ ਫਿਰ ਮਿਲਾਂਗੇ ਪਰਮੇਸ਼ੁਰ ਦੀ ਹਜ਼ੂਰੀ ਦੇ ਵਿੱਚ। ਤਦ ਤੱਕ ਤੁਹਾਨੂੰ ਸਾਰਿਆਂ ਨੂੰ ਪ੍ਰੇਜ਼ ਦਾ ਲਾਰਡ, ਜੈ ਮਸੀਹ ਦੀ, ਗੋਡ ਬਲੈਸ ਯੂ ਆਲ। ਦੁਨੀਆ ਤੇ ਤੈਨੂੰ ਜੇ